ਤੁਸੀਂ ਰੋਟੀ ਬੈਂਕ ਬਾਰੇ ਤਾਂ ਸੁਣਿਆ ਹੋਣਾ ਕਿ ਜਿੱਥੇ ਲੋਕੀ ਬਚਿਆ ਹੋਇਆ ਖਾਣਾ ਉਸ ਰੋਟੀ ਬੈਂਕ ਨੂੰ ਜਮ੍ਹਾਂ ਕਰਾ ਦਿੰਦੇ ਆ, ਯਾਨੀ ਕਿ ਉਹ ਜਿਹੜਾ ਬਚਿਆ ਖਾਣਾ ਹੈ ਉਹ ਗਰੀਬ ਲੋਕਾਂ ਦੇ ਕੰਮ ਆ ਸਕੇ। ਲੇਕਿਨ ਚੰਡੀਗੜ੍ਹ ਦੇ ਸੈਕਟਰ 27 ਵਿੱਚ ਇੱਕ ਅਨੋਖਾ ਜਿਹੜਾ ਕਨਸੈਪਟ ਲਿਆਂਦਾ ਗਿਆ ਹੈ। ਦਰਅਸਲ ਇੱਕ ਫ੍ਰਿਜ ਇੱਥੇ ਲਗਾਇਆ ਗਿਆ ਹੈ ਚੰਡੀਗੜ੍ਹ ਦੇ ਸੈਕਟਰ 27 ਦੇ ਸਨਾਤਨ ਧਰਮ ਮੰਦਿਰ ਦੇ ਠੀਕ ਬਾਹਰ। ਇਹ ਫ੍ਰਿਜ ਆਮ ਫ੍ਰਿਜ ਨਹੀਂ ਹੈ, ਬਲਕਿ ਇਹ ਉਹ ਦਾਨ ਪਾਤਰ ਵਾਲਾ ਫ੍ਰਿਜ ਹੈ ਜਿੱਥੇ ਲੋਕੀ ਆਪਣਾ ਬਚਿਆ ਹੋਇਆ ਖਾਣਾ ਜਿਹੜਾ ਦੂਜੇ ਲੋਕਾਂ ਦੇ ਜਿਹੜਾ ਮੂੰਹ ਨੂੰ ਲੱਗ ਜਾਏ ਉਹ ਇੱਥੇ ਰੱਖ ਕੇ ਜਾਂਦੇ। ਦਰਅਸਲ ਇਹ ਇੱਕ ਕਨਸੈਪਟ ਸ਼ੁਰੂ ਕੀਤਾ ਗਿਆ ਹੈਪੀ ਫ੍ਰਿਜ ਇਸ ਨੂੰ ਨਾਮ ਦਿੱਤਾ ਗਿਆ ਹੈ। ਇਹਦੇ ਮੁਤਾਬਕ ਜਿਹੜਾ ਇਹ ਖਾਣਾ ਬਾਂਟੇ ਔਰ ਖੁਸ਼ੀਆਂ ਵੀ ਕਿ ਇਸ ਦੇ ਵਿੱਚ ਜਿਹੜਾ ਲੋਕਾਂ ਕੋਲ ਆਪਣਾ ਘਰ 'ਚ ਬਚਿਆ ਹੋਇਆ ਖਾਣਾ ਬਚਦਾ ਹੈ ਉਹ ਇੱਥੇ ਲਿਆ ਕੇ ਬਚੇ ਹੋਏ ਖਾਣੇ ਨੂੰ ਰੱਖ ਸਕਦੇ ਤਾਂ ਕਿ ਉਹ ਨਾਲੀ ਦੇ ਵਿੱਚ ਨਾ ਜਾਏ ਬਲਕਿ ਕਿਸੇ ਜ਼ਰੂਰਤਮੰਦ ਦੇ ਮੂੰਹ ਨੂੰ ਲੱਗ ਜਾਏ। ਉਸੇ ਕਨਸੈਪਟ ਦੇ ਉੱਤੇ ਇੱਕ ਫ੍ਰਿਜ ਇੱਥੇ ਤਿਆਰ ਕੀਤਾ ਗਿਆ ਹੈ। ਇਸੇ ਤਰੀਕੇ ਦੇ ਚੰਡੀਗੜ੍ਹ ਦੇ ਵਿੱਚ ਕਈ ਥਾਵਾਂ ਤੇ ਹੋਰ ਵੀ ਫ੍ਰਿਜ ਲਗਾਏ ਜਾਣੇ ਹੈ। ਇਹਦੇ ਮੁਤਾਬਿਕ ਜਿਹੜਾ ਫ੍ਰਿਜ ਜਿਹੜਾ ਖਾਣਾ ਉਹ ਖਾਣ ਯੋਗ ਹੋਣਾ ਚਾਹੀਦਾ। ਇਸ ਤੋਂ ਇਲਾਵਾ ਜਿਹੜਾ ਲਿਖਿਆ ਹੈ ਕਿ ਉਸ ਤਰੀਕੇ ਦਾ ਖਾਣਾ ਇਹਦੇ 'ਚ ਰੱਖਿਆ ਜਾਏ ਜਿਹੜਾ ਕਿ 12 ਤੋਂ 14 ਘੰਟੇ ਦੇ ਵਿੱਚ ਜਿਹੜਾ ਦੂਸਰੇ ਖਾ ਸਕਣ ਤੇ ਉਹ ਖਾਦ ਪਦਾਰਥਾਂ ਨੂੰ ਫ੍ਰਿਜ 'ਚ ਨਾ ਰੱਖਿਆ ਜਾਏ ਜਿਹੜਾ ਕਿ 12 ਤੋਂ 14 ਘੰਟੇ ਬਾਅਦ ਨਹੀਂ ਖਾ ਸਕਦੇ ਤੇ ਇਸ ਦੇ ਵਿੱਚ ਕੋਈ ਮਾंस ਜਾਂ ਮੀਟ ਜਾਂ ਚਿਕਨ ਜਿਹੜਾ ਉਹ ਫੂਡ ਨਾ ਰੱਖਿਆ ਜਾਏ ਤੇ ਬਲਕਿ ਇਹ ਜਿਹੜਾ ਸ਼ੁੱਧ ਤੇ ਸਵੱਛ ਖਾਣਾ ਇੱਥੇ ਰੱਖਿਆ ਜਾਏ। ਯਾਨੀ ਕਿ ਸਾਫ਼ ਕਨਸੈਪਟ ਹੈ ਕਿ ਜਿਹੜਾ ਖਾਣਾ ਅਸੀਂ ਜੂਠਾ ਹੋਣ ਤੋਂ ਬਾਅਦ ਜਿਹੜਾ ਬਚ ਜਾਂਦਾ ਉਹ ਅਸੀਂ ਨਾਲੀ ਦੇ ਵਿੱਚ ਸੁੱਟਦੇ ਹਾਂ, ਉਸ ਨੂੰ ਨਾਲੀ ਦੇ ਵਿੱਚ ਨਾ ਸੁੱਟ ਕੇ ਬਲਕਿ ਇਸ ਤਰੀਕੇ ਦੇ ਫ੍ਰਿਜ ਵਿੱਚ ਰੱਖੇ ਤਾਂ ਕਿ ਜਿਹੜਾ ਜ਼ਰੂਰਤਮੰਦ ਹੈ ਉਹ ਇੱਥੇ ਆ ਕੇ ਇਸ ਖਾਣੇ ਨੂੰ ਖਾ ਸਕੇ। ਕਿਉਂਕਿ ਅਕਸਰ ਜਿਹੜੇ ਸੜਕਾਂ 'ਤੇ ਜਿਹੜੇ ਲੋਕੀ ਜਾਂਦੇ ਨੇ ਜਾਂ ਜਿਹੜੇ ਗਰੀਬ ਹੈਗੇ ਹੈ ਜਿਹੜੇ ਭੀਖ ਮੰਗਦੇ ਹੈ ਉਹਨਾਂ ਲਈ ਇੱਕ ਵੱਡਾ ਕਨਸੈਪਟ ਇੱਥੇ ਸ਼ੁਰੂ ਕੀਤਾ ਗਿਆ ਹੈ। ਇੱਕ NGO ਵੱਲੋਂ ਇਸ ਕਨਸੈਪਟ ਨੂੰ ਸ਼ੁਰੂ ਕੀਤਾ ਗਿਆ। ਤੁਸੀਂ ਵੇਖ ਸਕਦੇ ਹੋ ਇੱਕ ਇੱਥੇ ਫ੍ਰਿਜ ਲਗਾਇਆ ਗਿਆ, ਪੂਰਾ ਬਕਾਇਦਾ ਇਹਦਾ ਇੱਕ ਸਟੈਂਡ ਬਣਾਇਆ ਗਿਆ, ਉਹਦੇ ਵਿੱਚ ਇਸ ਫ੍ਰਿਜ ਨੂੰ ਰੱਖਿਆ ਗਿਆ ਹੈ। ਤੇ ਸਭ ਤੋਂ ਵੱਡੀ ਹੈਰਾਨੀ ਦੀ ਗੱਲ ਇਹ ਹੈ ਕਿ ਇਸ ਫ੍ਰਿਜ ਦੇ ਨਾਲ ਕੋਈ ਕਿਸੇ ਬੰਦੇ ਨੂੰ ਇੱਥੇ ਅਲਾਟ ਨਹੀਂ ਕੀਤਾ ਹੈਗਾ, ਕਿਸੇ ਦੀ ਡਿਊਟੀ ਨਹੀਂ ਲਗਾਈ ਗਈ, ਬਲਕਿ ਆਮ ਲੋਕਾਂ ਲਈ ਇੱਥੇ ਰੱਖਿਆ ਗਿਆ ਤਾਂ ਕਿ ਕੋਈ ਵੀ ਇੱਥੇ ਆਏ ਜਿਹੜਾ ਬਚਿਆ ਹੋਇਆ ਖਾਣਾ ਇੱਥੇ ਰੱਖ ਸਕੇ ਤਾਂ ਜਿਹੜਾ ਜ਼ਰੂਰਤਮੰਦ ਹੈ ਉਹ ਇਸ ਖਾਣੇ ਨੂੰ ਖਾ ਸਕੇ। ਤੁਸੀਂ ਵੇਖ ਸਕਦੇ ਹੋ ਫ੍ਰਿਜ ਦੇ ਵਿੱਚ ਵੀ ਹਲੇ ਕਾਫੀ ਸਾਰੀ ਚੀਜ਼ਾਂ ਇੱਥੇ ਰੱਖੀਆਂ ਗਈਆਂ। ਫਰੂਟਸ ਹੈਗਾ, ਕਿਸੇ ਨੇ ਸਬਜ਼ੀ ਰੱਖੀ ਹੈ, ਲੱਡੂ ਰੱਖੇ ਹੈ, ਬ੍ਰੈਡ ਰੱਖੇ ਹੈ, ਬਿਸਕਿਟ ਰੱਖੇ ਹੈ, ਯਾਨੀ ਕਿ ਕੋਈ ਵੀ ਆ ਕੇ ਜਿਹੜਾ ਇਸ ਖਾਣੇ ਨੂੰ ਖਾ ਸਕਦਾ ਹੈ। ਅਗਰ ਕਿਸੇ ਨੂੰ ਲੋੜ ਹੈ ਤੇ ਉਹ ਇੱਥੇ ਆ ਕੇ ਖਾਣਾ ਖਾ ਸਕਦਾ ਹੈ ਤੇ ਇसी ਕਨਸੈਪਟ ਦੇ ਉੱਤੇ ਹੀ ਇਹ ਜਿਹੜਾ ਇੱਥੇ ਇਸ ਫ੍ਰਿਜ ਨੂੰ ਲਗਾਇਆ ਗਿਆ ਤਾਂ ਕਿ ਜਿਹੜਾ ਅਕਸਰ ਅਸੀਂ ਦੇਖਦੇ ਹਾਂ ਕਿ ਭਾਵੇਂ ਕੋਈ ਲੰਗਰ ਹੋਏ, ਕੋਈ ਵਿਆਹ ਸ਼ਾਦੀ ਹੋਏ ਜਾਂ ਕੋਈ ਵੱਡਾ ਕੋਈ ਕਾਰਿਕ੍ਰਮ ਹੋਏ ਉੱਥੇ ਖਾਣਾ ਕਾਫੀ ਬਚ ਜਾਂਦਾ ਹੈ। ਹੋਟਲ ਦੇ ਵਿੱਚ ਕਾਫੀ ਖਾਣਾ ਬਚਦਾ ਜਿਹੜਾ ਕਿ ਨਾਲੀ ਦੇ ਵਿੱਚ ਸੁੱਟਣਾ ਪੈਂਦਾ ਹੈ। ਲੇਕਿਨ ਹੁਣ ਇਸ ਤਰੀਕੇ ਦਾ ਕਨਸੈਪਟ ਉਹਨਾਂ ਲੋਕਾਂ ਲਈ ਇੱਕ ਵੱਡਾ ਸੰਦੇਸ਼ ਪੈਦਾ ਕਰਦਾ ਹੈ ਕਿ ਜਿਹੜਾ ਵੇਸਟ ਖਾਣਾ ਹੈ ਜਿਹੜੇ ਉਹ ਨਾਲੀ ਦੇ ਵਿੱਚ ਸੁੱਟਦੇ ਹੈ। ਯਾਨੀ ਕਿ ਹੁਣ ਸਾਫ਼ ਹੈ ਜਿਹੜੇ ਕਿਸੇ ਮਹਾਨ ਵਿਅਕਤੀ ਨੇ ਕਿਹਾ ਸੀਗਾ ਕਿ ਥਾਲੀ ਵਿੱਚ ਓਨਾ ਹੀ ਖਾਣਾ ਪਵਾਉਣਾ ਚਾਹੀਦਾ ਹੈ ਜਿੰਨਾ ਖਾ ਸਕੋ, ਬਾਕੀ ਖਾਣਾ ਨਾਲੀ ਦੇ ਵਿੱਚ ਨਾ ਜਾਏ। ਇसी ਨੂੰ ਲੈ ਕੇ ਇਸ ਨਵੇਂ ਜਿਹੜਾ ਹੈਪੀ ਫ੍ਰਿਜ ਹੈ ਇਸ ਕਨਸੈਪਟ ਦੀ ਸ਼ੁਰੂਆਤ ਹੈ ਜਿਹੜੀ ਚੰਡੀਗੜ੍ਹ ਦੇ ਵਿੱਚ ਕੀਤੀ ਗਈ ਹੈ। ਚੰਡੀਗੜ੍ਹ ਤੋਂ ਕੈਮਰਾਮੈਨ ਉਮਾ ਯਾਦਵ ਦੇ ਨਾਲ ਅੰਕੁਸ਼ ਮਹਾਜਨ, ਦੈਨਿਕ ਸਵੇਰਾ TV। ਪੰਜਾਬ ਦੇ 4 ਵਿਧਾਨ ਸਭਾ ਹਲਕਿਆਂ 'ਚ ਹੋਣ ਜਾ ਰਹੀ ਜ਼ਿਮਨੀ ਚੋਣ ਦੀ ਹਰ ਅਪਡੇਟ ਜਾਣਨ ਲਈ ਦੇਖੋ ਹਰ ਸ਼ਾਮ 4 ਵਜੇ ਸਿਆਸੀ 4।